चार भरा सीगे ते ये सब तो छोटे सीगे। फिर माता जी महंत जी माता जी ने फिर महंत जी नूं महापुरखां दे कोल दल विच साडा बाबो काला विखे अरदास कराए। ये दल वाले सिंह नूं पता कि दल विच जिहड़ा सिंह अरदासिया हो जावे ना उन्हें सारी उम्र दल च रहना हुंदा, उह ग्रिहस्थी नहीं हो सकदा, विहंग रहना पैंदा उहनूं। उह अरदासिया है कि उन्हें सारी उम्र महापुरखां दी सेवा च रहना सीगा, विआह नहीं कराउणा। और छोटी उम्र च पढ़े नहीं, स्कूल च नहीं गए, बिल्कुल अनपढ़ है। जदों उत्थे दल च गए तो उम्र हौली हौली वड्डी हुंदी गई, पता नहीं 8 साल दे कि 6 साल दे जदों जैसे च गए होणगे, मैनूं इस गल दा चेता नहीं, मैं कोलों ना गल बना के कहां कोई भी। तो जदों वह जवान होए 12 साल उन्होंने सेवा की, 12 ते 6 साल दे होणगे, 18 साल दी उम्र दी विआह कर देंदे। महापुरखां ने कीता कि जदों 12 साल इन्हां दी सेवा होई ना महंत जी दी दल विच रह के, बड़ी अनथक सेवा की इन्होंने, दल च रहना, जथे विच रहना, कितें जथेबंदी च रहना होर गल आ, रह के सेवा कमाउणी इह हरे दे वस दी गल नहीं है। इन्हां ने बड़ी कमाई की जी, सेवा बड़ी की महंत जी ने, क्यों सेवा की उन्होंने उत्थे वचन किया, मेरा इरादा ही मैं वचन लम्मा हो जाणा जी। तो इन्होंने सेवा की जो 12 साल के होए ना, है ना 18 साल के, 12 साल इन्होंने सेवा करदे हो गया उत्थे। तो बाबा बिशन सिंह जी ने एक परिवार को सद के ना तो यदा रिश्ता तय कर लगे, तो सिंह ने लागे डकिया। बाबा बिशन सिंह जी ने बेनती की, महापुरखो ये तो अरदासी वा, इन्हों की भिंगम रहना वा, तुम व्याह तैयारी कर रहे हो। तो महापुरख बाबा बिशन सिंह तो मैनू नहीं पता ये अरदासी वा, हाँ जी ते दस्या पता लगना। अच्छा उन्होंने फिर ना दोबारा कहा महापुरखों ने वह मंगना कर दिता महंत जी का, मंगना कर तो विआह भी करता छेती, उन्हें विआह करता। बड़ा सिंह ने इतराज किया, जोड़े मुखी सिंह सन होर दासगी सन जे भिंग बनी सन दल दे, उन्हें बड़ा गुस्सा किया महापुरखों के, तुम मतलब ये महंत की मतलब तुम शादी कर दी है, ये तो अरदासी ही है, इन्हें भिंग बनाने सारी उम्र। तो महापुरख कहें मैनू नहीं पता ये अरदासी आ। गुरमुखो महापुरख कहते अपने सारे सिंघों जैसे गुरमुखो तुम सारी उम्र उन्नी सेवा नहीं कमा सकते जिनी सेवा इन्होंने 12 साल कमा ली, इन्होंने 12 साल का योग इन्हों का पूरा हो गया। और महापुरखों ने विआह करके तो फिर इन्होंने पिंड भेजता खडूर साहब कि महंत जी जाओ तुम हम नगर तो अपने परिवार की पालना करो। हूँ बिल्कुल अनपढ़ ही जी, स्कूल के एक जमात भी नहीं पढ़े, 6 साल के जो संत को छड़ आए महापुरखों को, फिर 12 साल सेवा की 24 घंटे, पढ़ना कितने ही जाना कितने ही, जथेबंदी निहंग सिंह के दल च कौन पढ़ा, घोड़े की सेवा कर ली, घा की सेवा कर ली, लंगर की सेवा कर ली। और इन्होंने जो इन्नी सेवा करने तो बाद महापुरखों ने इन्हें आनंद कार्ज करके खडूर साहब भेज दिता। इन्हें आण के जिथे अपना नाल ग्रिस्त मार्ग के नाल नाल खेती का काम करते रहे। और शाम के टाइम से इन्होंने साढ़े उत्थे खडूर साहब नगर में निर्मल आश्रम बहुत वड्डा, तो संत बाबा तारा सिंह होंगे ब्रह्म ज्ञानी होंगे सन, हम माफ करना अजकल के संत तो बिरले बिरले ही हाँ जी, ज्यादा बाने वाले रह गए हूँ, है बिरले ना ही घने फैल फकड़ संसार हूँ। अजकल तो कोई भी जरा मुखी बनता वो मतलब धड़ेबाजी ना बनता, हाँ जी अपने जोर ना बनता, गोलियां चला के रफला ना कब्जे करते, इस तरह नहीं संत बनते पिछे कमाई नाल पुरख आप ही दस्तारा देंदे सन, कोई लैण नूं तैयार नहीं हुंदा। ते महापुरख कमाई वाले ही बाबा तारा सिंह जी ब्रह्म ज्ञानी सन, और उन्हां कोल रात नूं शामां नूं जाके ते इन्हां ने संथ्या शुरू कराती। वाह, जो संथ्या शुरू कराई आ ग्रिस्ती हो के, और इन्होंने उस जो संथ्या कराई, महापुरख संथ्या कराउंदे आ ते इन्हां कली संथ्या पढ़ी नहीं, हिरदे च वसाई है जी, नाल नाल संथ्या दे नाल नाल सारी गुरबाणी दे इन्हां नूं अर्थ उस सेवा की कमाई करके इन्हां दे अंदर सारे अर्थ कुदरती सफर हो गए। बोले सो निहाल श्री अकाल। फिर महंत जी उत्थे इसे तरह मतलब महापुरखों तो संथ्या करवाई उन्होंने, जदों जाण लगे तो फिर सिंघां ने कहा जदों उत्थों तुरे आ, मैं थोड़ी पिछली गल रह गई थोड़ी जी, सिंघां ने आखिया महापुरखों पहली गल तुसीं इन्हां दा ये अरदासी है विआह नहीं करना, तुसीं विआह करता
ਹੁਣ ਤੁਸੀਂ ਹੋਰ ਗੱਲ ਕੀਤੀ ਆ ਕਿ ਤੁਸੀਂ ਇਹਨੂੰ ਹੁਣ ਪਿੰਡ ਭੇਜਣ ਲੱਗੇ ਹੋ ਅਤੇ ਮਹਾਂਪੁਰਖ ਕਹਿੰਦੇ ਵੀ ਗੁਰਮੁਖੋ ਇਹ ਉੱਥੇ ਵੀ ਸਾਡੇ ਕੋਲ ਹੀ ਹੈ ਇਹ ਸਾਡੇ ਤੋਂ ਕਦੀ ਜੁਦਾ ਨਹੀਂ ਹੋਏਗਾ ਸਾਡੇ ਨਾਲ ਹੀ ਰਹੇਗਾ ਹਾਂਜੀ ਇਹ ਇਹਨੇ ਦਲ 'ਚ ਹੀ ਰਹਿਣਾ ਭਾਵੇਂ ਖਰੂਰ ਸਾਹਿਬ ਵੀ ਰਵੇ ਕਿਤੇ ਰਵੇ ਇਹਨੇ ਸਾਡੇ ਦਲ ਵਿੱਚ ਹੀ ਰਹਿਣਾ ਵਾ ਇਹ ਬਚਨ ਮਹਾਂਪੁਰਖਾਂ ਨੂੰ ਉਦੋਂ ਕੀਤੇ ਅੱਜ ਤੋਂ ਕਿੰਨੇ ਚਿਰ ਦੀ ਗੱਲ ਹੋਏਗੀ ਮੈਂ ਵੀ ਉਦੋਂ ਛੋਟਾ ਜਿਹਾ ਹਾਂ ਜਦੋਂ ਦੀ ਗੱਲ ਆ ਉਹ ਫਿਰ ਉਦੋਂ ਬਾਅਦ ਕੀ ਹੋਇਆ ਕਿ ਮਹਾਂਪੁਰਖਾਂ ਨੇ ਇੰਨੀ ਕਿਰਪਾ ਕੀਤੀ ਇਹਨਾਂ 'ਤੇ ਮੰਤ ਜੀ ਨੇ ਕਦੇ ਸਕੂਲ ਨਹੀਂ ਪੜ੍ਹੇ ਸਿਰਫ ਸੰਥਿਆ ਕਰਵਾਈ ਆ ਸੰਥਿਆ ਕਰਾਉਂਦੇ ਸਾਰੇ ਹਿਰਦੇ 'ਚ ਵਸਾਲੀ ਬਾਣੀ ਨੂੰ ਔਰ ਕੋਈ ਗ੍ਰੰਥ ਨਹੀਂ ਪੜ੍ਹਿਆ ਉਹਨਾਂ ਨੇ ਉਹਦੇ ਬਾਅਦ ਫਿਰ ਇਹ ਬੀੜ ਬਾ ਬੁੱਢਾ ਸਾਹਿਬ ਖੰਡ ਪਾਠੀ ਲੱਗ ਗਏ ਕਿਤੇ ਮੈਨੂੰ ਨਹੀਂ ਪਤਾ ਵੀ ਉੱਥੇ ਖੰਡ ਪਾਠੀ ਲੱਗੇ ਹੁਣ ਅੱਗੇ ਮੈਂ ਜਿਹੜੀ ਮੇਰੇ ਨਾਲ ਵਰਤੀ ਸਾਹਮਣੇ ਇਹ ਮੈਂ ਪਹਿਲੀ ਗੱਲ ਉਹਨੇ ਉਹਦਾ ਉਹਨਾਂ ਦਾ ਜੀਵਨ ਦੱਸਿਆ ਉਹ ਵੀ ਟੂਕ ਮਾਤਰ ਦੱਸਿਆ ਉਹਦੇ ਬਾਅਦ ਕੀ ਹੋਇਆ ਜਦੋਂ ਮਹੰਤ ਜੀ ਉੱਥੇ ਖੰਡ ਪਾਠੀ ਲੱਗ ਗਏ ਬੀੜ ਬਾ ਬੁੱਢਾ ਸਾਹਿਬ ਅਤੇ ਮੈਂ ਟਕਸਾਲ ਵਿੱਚ 4.5 ਸਾਲ ਰਹਿ ਕੇ ਲੰਗਰ ਛਕਿਆ ਸੀ ਜੀ ਸਿੱਖਿਆ ਮੈਂ ਵੀ ਕੁਛ ਨਹੀਂ ਜੀ ਇਹਨਾਂ 'ਤੇ ਕਮਾਈ ਕੀਤੀ ਨਹੀਂ ਸੇਵਾ ਕੀਤੀ ਨਾ ਮੈਂ ਨਾ ਕੋਈ ਸੇਵਾ ਅਤੇ ਨਾ ਕੋਈ ਮੇਰਾ ਸਿਮਰਨ ਅਤੇ ਨਾ ਮੈਂ ਕੋਈ ਵਿੱਦਿਆ ਹਾਸਲ ਕੀਤੀ ਜੀ ਲੇਕਿਨ 4.5 ਸਾਲ ਮੈਂ ਟਕਸਾਲ ਦੀ ਦਾਲ ਤਾਂ ਖਾਧੀ ਸੀ ਨਾ ਅਸਰ ਤਾਂ ਹੁੰਦਾ ਹੀ ਨਾ ਦਾਲ ਦਾ ਹਾਂਜੀ ਅੱਛਾ ਉਦੋਂ ਬਾਅਦ ਕੀ ਹੋਇਆ ਕਿ ਜਦੋਂ ਮੈਂ ਖੰਡ ਪਾਠੀ ਲੱਗਿਆ ਜਾ ਕੇ ਬੀੜ ਬਾ ਬੁੱਢਾ ਸਾਹਿਬ ਉੱਥੇ ਮਹੰਤ ਜੀ ਵੀ ਖੰਡ ਪਾਠੀ ਲੱਗੇ ਸੀਗੇ ਹੁਣ ਦੂਰੋਂ ਇਹਨਾਂ ਦਾ ਜੀਵਨ ਸੁਣਿਆ ਸੀ ਪਤਾ ਸੀ ਜੀਵਨ ਦਾ ਦਰਸ਼ਨ ਦੂਰੋਂ ਕੀਤੇ ਸੀਗੇ ਇੰਨੇ ਨੇੜੇ ਹੋ ਕੇ ਪਹਿਲੀ ਇਹਨੇ ਗੱਲ ਸੀ ਇਹਨਾਂ ਦੇ ਮਿਲਣ ਦਾ ਮੈਨੂੰ ਹੁਣ ਇਹ ਵੀ ਖੰਡ ਪਾਠੀ ਪੁਰਾਣੇ ਸੀ ਮੈਂ ਨਵਾਂ ਜਾ ਕੇ ਲੱਗਾ ਉੱਥੇ ਖੰਡ ਪਾਠੀ ਉੱਥੇ ਸੇਵਾ ਸੀ ਬਾਬਾ ਦਰਸ਼ਨ ਸਿੰਘ ਜੀ ਦੀ ਕਾਰ ਸੇਵਾ ਵਾਲਿਆਂ ਦੀ ਸੇਵਾ ਚੱਲਦੀ ਸੀ ਉੱਥੇ ਪ੍ਰਬੰਧ ਉਹਨਾਂ ਦਾ ਸੁਣਨ ਕਿਉਂ ਨਹੀਂ ਬਾਅਦ 'ਚ ਆਈ ਉੱਥੇ 200 ਖੰਡ ਪਾਠੀ ਸੀ ਉੱਥੇ ਅਤੇ ਸਾਰੇ ਖੰਡ ਪਾਠ ਲੜੀ ਵਾਰ ਚੱਲਦੇ ਸੀਗੇ ਲੜੀਦਾਰ ਸੀ ਮਹਾਰਾਜ ਸਰੂਪ ਪਾਛੇ ਦਿਨ ਸਨ ਅਤੇ ਮਹੰਤ ਜੀ ਉੱਥੇ ਖੰਡ ਪਾਠੀ ਸੀ ਅਤੇ ਨਾਲ 7-8 ਸਿੰਘ ਹੋਰ ਹੀ ਬਾਣੇ ਵਿੱਚ ਸੀ ਵੀ ਤਰਨਾ ਦਲ ਦੇ ਸੀਗੇ ਜੀ ਪੂਰੇ ਬਾਣੇ 'ਚ ਹੁਣ ਮੈਂ ਪਜਾਮਾ ਪਾਉਂਦਾ ਹਾਂ ਗੋਲ ਪੱਗ ਮੇਰੀ ਦਸਤਾਰ ਗੋਲ ਸੀ ਪਰ ਮੈਂ ਪਜਾਮਾ ਪਾਉਂਦਾ ਹਾਂ ਅਤੇ ਮਹੰਤ ਜੀ ਨੂੰ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀ ਕਹਿੰਦੇ ਕਿ ਮਹੰਤ ਜੀ ਤੁਸੀਂ 200 ਸਿੰਘ ਹੋ ਇੱਥੇ ਖੰਡ ਪਾਠੀ ਹੋ ਬੀੜ ਬਾ ਬੁੱਢਾ ਸਾਹਿਬ ਵਿਖੇ ਅਤੇ ਇੱਥੇ ਜਦੋਂ ਸੰਗਰਾਂਦ 'ਤੇ ਬਹੁਤ ਸੰਗਤ ਹੁੰਦੀ ਬੜਾ ਵੱਡਾ ਜੋੜ ਮੇਲਾ ਹੁੰਦਾ ਜੀ ਉੱਥੇ ਹਰ ਸੰਗਰਾਂਦ 'ਤੇ ਬਾ ਬੁੱਢਾ ਸਾਹਿਬ ਦੇ ਸਥਾਨ 'ਤੇ ਉੱਥੇ ਬੀੜ ਬਾ ਬੁੱਢਾ ਸਾਹਿਬ ਅਤੇ ਵੇਖੋ ਕਿੰਨੀ ਸੰਗਤ ਆਉਂਦੀ ਹੈ ਅਤੇ ਸੰਗਤ ਆਣ ਕੇ ਕਈ ਨੇ ਪੁੱਛਦੀ ਹੈ ਕਿ ਅੰਮ੍ਰਿਤਸਰ ਹੋਣਾ ਬਾਬਾ ਜੀ ਇੱਥੇ ਕਹਿੰਦੇ ਐਡਾ ਵੱਡਾ ਸਥਾਨ ਇੰਨੀ ਸੰਗਤ ਆਉਂਦੀ ਹੈ ਅਤੇ ਅੰਮ੍ਰਿਤਸਰ ਆਪਾਂ ਕਰਦੇ ਨੀਗੇ ਅਤੇ ਤੁਸੀਂ ਕਿੰਨੇ ਸਿੰਘ ਹੋ ਅਤੇ ਤੁਸੀਂ ਇੱਥੇ ਅੰਮ੍ਰਿਤ ਦਾ ਬਾਟਾ ਤਿਆਰ ਕਰਿਆ ਕਰੋ ਮਹੰਤ ਜੀ ਕਹਿੰਦੇ ਠੀਕ ਹੈ ਜੀ ਬਾਬਾ ਜੀ ਅਗਲੀ ਸੰਗਰਾਂਦ ਤੋਂ ਕਰ ਦੇਵਾਂਗੇ ਬਾਟਾ ਤਿਆਰ ਕਰਾਂਗੇ 5 ਸਿੰਘ ਹੋ ਕੇ ਕਹਿੰਦੇ ਠੀਕ ਆ ਇਹ ਮੈਨੂੰ ਨਹੀਂ ਪਤਾ ਇਹ ਗੱਲ ਸਿਰਫ ਬਾਬਾ ਜੀ ਦੀ ਅਤੇ ਮਹੰਤ ਜੀ ਦੀ ਹੋਈ ਕਾਰਸੇ ਵਾਲੇ ਮਹਾਂਪੁਰਖਾਂ ਦੀ ਅਤੇ ਮਹੰਤ ਜੀ ਦੀ ਬਾਬਾ ਜੀ ਨੇ ਸਲਾਹ ਕਰਕੇ ਅਤੇ ਮੁੜ ਕੇ ਨਾ ਮੇਰੇ ਕਮਰੇ 'ਚ ਆ ਗਏ ਉੱਥੇ ਕਮਰੇ ਬਣੇ ਹੋਏ ਖੰਡ ਪਾਠੀ ਦੇ ਵੱਖਰੇ ਵੱਖਰੇ ਹੁੰਦਾ ਕਮਰਾ ਵੱਖਰਾ ਸੀਗਾ ਇਹ 7 ਸਿੰਘ ਜਿਹੜੀ 8-8-7 ਸੀ ਸਿੰਘ ਪੂਰੇ ਬਾਣੇ 'ਚ ਨਿਹੰਗ ਸਿੰਘ ਸੀਗੇ ਇਹ ਇੱਕੋ ਹੀ ਇਹਨਾਂ ਦੇ 2-3 ਕਮਰੇ ਇਕੱਠੇ ਸੀਗੇ ਇਹਨਾਂ ਦੇ ਸਾਡਾ ਕਮਰਾ ਥੋੜ੍ਹਾ ਮੇਰਾ ਹਟਵਾਂ ਸੀ ਮੇਰੇ ਕਮਰੇ 'ਚ ਆ ਕੇ ਮੈਨੂੰ ਕਹਿੰਦੇ ਰਵੇਲ ਸਿਆਂ ਇੱਕ ਸਲਾਹ ਕਰਨੀ ਤੇਰੇ ਨਾਲ ਮੈਂ ਦੱਸਾਂ ਮਹੰਤ ਜੀ ਮੈਨੂੰ ਕਹਿੰਦੇ ਵੀ ਮਹਾਂਪੁਰਖਾਂ ਨੇ ਆਹ ਸੇਵਾ ਲਾਈ ਆ ਕਿ ਇੰਨੀ ਸੰਗਤ ਆਉਂਦੀ ਆ ਅਤੇ ਅੰਮ੍ਰਿਤਸਰ ਬਾਰੇ ਪੁੱਛਦੀ ਆ ਅਤੇ ਉਹ ਕਹਿੰਦੇ ਤੁਸੀਂ 200 ਖੰਡ ਪਾਠੀ ਹੋ ਅਤੇ ਇੱਥੇ 5 ਪਿਆਰੇ ਤੁਸੀਂ ਬਣ ਕੇ ਅਤੇ ਅੰਮ੍ਰਿਤਸਰ ਕਰਿਆ ਕਰੋ ਅਤੇ ਮੈਂ ਮਹੰਤ ਜੀ ਠੀਕ ਹੈ ਜੀ ਮਹਾਂਪੁਰਖਾਂ ਨੇ ਇਹ ਸਲਾਹ ਦਿੱਤੀ ਹੈ ਅਤੇ ਵਧੀਆ ਸਲਾਹ ਅਤੇ ਬਹੁਤ ਵਧੀਆ ਗੁਰਮਤਾ ਵਾ ਕਰਨਾ ਚਾਹੀਦਾ ਮੈਂ ਅਤੇ ਮੈਨੂੰ ਗਾੜੀ ਮਹੰਤ ਜੀ ਪਤਾ ਕੀ ਕਹਿੰਦੇ ਕਹਿੰਦਾ ਕਰਨਾ ਚਾਹੀਦਾ ਨਹੀਂ ਕਰਨਾ ਹਾਂਜੀ ਹੁਣ ਮੇਰਾ ਇਸ਼ਾਰਾ ਹੈ ਵੀ ਕਰੋ ਵੀ ਕਰਨਾ ਚਾਹੀਦਾ ਵੀ ਕਰੋ ਮੇਰਾ ਇਸ਼ਾਰਾ ਉੱਧਰ ਨੂੰ ਹੀ ਉਹਨਾਂ ਦਾ ਇਸ਼ਾਰਾ ਮੇਰੇ ਵੱਲ ਨੂੰ ਹੀ ਮੈਨੂੰ ਕਹਿੰਦੇ ਕਰਨਾ ਚਾਹੀਦਾ ਨਹੀਂ ਗਾ ਕਰਨਾ ਵਾ ਮੈਂ ਹਾਂ ਉਹੀ ਗੱਲ ਹੀ ਹੈ ਕਰਨਾ ਚਾਹੀਦਾ ਅਤੇ ਕਰਨਾ ਇੱਕੋ ਗੱਲ ਹੀ ਹੈ ਆਉਂਦੇ ਨਹੀਂ ਤੈਨੂੰ ਨਾਲ ਰੱਖਣਾ 5 'ਚ ਮੈਂ ਹਮੰਤ ਜੀ ਹਾਂ ਮੈਨੂੰ ਤਾਂ ਰੱਖਦੇ 5 'ਚ ਜੇ ਤੁਹਾਡੇ ਕੋਲ ਸਾਰਾ 5 ਪਿਆਰਿਆਂ ਦਾ ਕੁਰਮ ਪੂਰਾ ਨਾ ਹੋਵੇ ਤੁਹਾਡੇ ਕੋਲ 7 ਸਿੰਘ ਹੈ ਬਾਣੇ ਵਿੱਚ ਮੈਂ ਤਾਂ ਬਾਣਾ ਵੀ ਨਹੀਂ ਪਾਇਆ ਮੈਂ ਤਾਂ ਪਜਾਮੀ ਜੀ ਪਾਈ ਫਿਰਦਾ ਨਾਲ ਅਤੇ ਮੈਂ ਵੀ ਤੁਹਾਡੇ ਕੋਲ 7 ਸਿੰਘ ਆ ਪੂਰੇ ਬਾਣੇ ਦੇ ਵਿੱਚ ਨਿਹੰਗ ਸਿੰਘ ਆ ਤੁਹਾਡੇ ਜਥੇਬੰਦੀ ਦੇ ਆ ਅਤੇ ਮੈਂ ਤੁਹਾਡੇ ਕੋਲ ਕੋਰਮ ਪੂਰਾ ਆ ਗਿਆ ਮੈਂ 6 ਸਿੰਘ ਚਾਹੀਦੇ ਗ੍ਰੰਥੀ ਸਿੰਘ ਅਤੇ 5 ਪਿਆਰੇ ਚਾਹੀਦੇ ਆ ਅਤੇ ਇੱਕ ਨਾਲ ਦੇਗੀਆ ਵੀ ਆ ਗਿਆ ਮੈਂ ਤੁਹਾਡੇ ਕੋਲ ਮੈਂ ਤੁਹਾਡੇ ਕੋਲ ਪੂਰਾ ਕੋਰਮ ਤੁਸੀਂ ਮਤਲਬ ਇੱਕ ਸੇਵਾ ਕਰੋ ਮੈਨੂੰ ਕਹਿੰਦੇ ਨਹੀਂ ਤੈਨੂੰ ਨਾ ਰੱਖਣਾ ਤੈਨੂੰ 5 'ਚ ਰੱਖਣਾ ਨਾਲ ਮੈਂ ਹਮੰਤ ਜੀ ਮੇਰੇ ਵੱਸ ਦੀ ਗੱਲ ਨਹੀਂ ਹੈਗੀ ਤੁਸੀਂ ਮਤਲਬ ਮੈਂ ਤਾਂ 5 ਪਿਆਰੇ ਦੇ ਚਰਨਾਂ 'ਚ ਧੂੜ ਵਰਗਾ ਵੀ ਨਹੀਂ ਮੈਂ ਟਕਸਾਲ 'ਚ ਦਾਲ ਜ਼ਰੂਰ ਖਾਧੀ ਮੈਂ 5 ਪਿਆਰੀ ਸੇਵਾ ਨਹੀਂ ਕੀਤੀ ਮੈਂ ਆਈ ਵੀ ਚੰਗੀ ਹਾਂ
अंदाड़ गया हाँ, छोटा जि गया, मैं छोटा जि आ गया उतो दाल पानी खा के, मैं मेरे बस की गल नहीं हैगी, ना मैं पंजा पैर कभी सेवा की है, तो मैं तो हाँ तुम मैं सेवा लाओ, कोई पैरे की सेवा लाओ, मैं बाटे मांजने की सेवा ला दो, जिहड़ी सेवा लाओ मैं सेवा करवाँगा, लेकिन पंजा पैर मैं नहीं लग सकता, मैंने कहते नहीं तेन लाना। अच्छा महंत जी ने मेरे सामने परसनल गल आ, मैंने कहते नहीं तेन अं रा रखना पंजा दे, जो वेखा ना खेड़ा ने मेरा छड़िया, फिर मैं भांडा भन्या फिर हाँ जी, और तुम गुस्सा ना करो नैक देखो तुम भी, मैं भांडा भनता फिर उत्थे, तो फिर उन्होंने वेखो वस्ता वेखो ब्रह्म ज्ञानता इतों दसदा, ब्रह्म ज्ञान इतों पता लगता ब्रह्म ज्ञानता का, गल्लां करन तो सारे करी जाते। मैं महंत जी बेनती आ कि मेरी तुहाडे नाल दाल नहीं गल नहीं इतनी कह सीधा ही जो उन्हें बस खड़ा छड़ में तेन रखना बेच, भावें सत्त भावें दस सिंह हो सा सिंह तेन ना रखना। मैं बाबा जी फिर तुहाडी मेरी दाल नहीं गल नहीं, इन्हें क्यों नहीं दाल गल नहीं, मैं भी दाल इस करके नहीं गल नहीं कि मैं चलो सिक्ख्या तो कोई लई नहीं टकसाल दाल, तो 4.5 साल खाधी है ना मैं हड्डिया पाई है टकसाल की, मैं दाल मेरे अंदर, मैं दाल का करके संस्कार बने हुए है, तो मैं हम टकसाल की मर्यादा तो नैना सिंह की मर्यादा का फर्क है, मैं तुम खंडे बड़े की पौल तैयार कर दे, तो मैनू भी पता तुम भी पता कि पंज प्यारे जे नैंग सिंह तैयार करते ना खंडे के बाटा, वह मैं बीबिया वास्ते वखरा तैयार करते हैं, हूँ तो मैं पता नहीं, तो सिंह वास्ते वखरा तैयार करते हैं, फिर ये भी वितकरा, दूजा वितकरा ये कि चौथे पौड़े वाले वखरा सिखाते हैं छोटी जात वाले, तो जटा वखरा सिखाते हैं कि मैं ये भी डिफरेंट है, मैं दोनों चीज़ा नहीं है उत्थे टकसाल, तो मैं ये मैनू भी नहीं चंगी लगनिया क्यों मैं दाल खाती उतों की, मैंने किता तेरे नाल उत्थे झटके का भी खुल देंदे हो, टकसाल झटका खाण से मना ही करती है, ये झटका भी खुल जाना, तो मैं बीबिया अमृतसर दूजे बच्चे को होना नहीं गल, इस करके मेरी तेरे दाल नहीं गल नहीं, होर सेवा को मैं कर लाँगा। तो महंत जी कहते नहीं दाल गल जूगी, मैं नहीं गल नहीं, आंदा क्यों नहीं गल नहीं, मैं भी अपना मर्यादा नहीं रलनी, मैं अपनी तो मैं तो सत्कार करता, मैं तेरे चरणा धूल वर्गा भी नहीं है, जी बन जाने बड़ी वड्डी कमाई बड़ी वड्डी प्राप्ति है। मैनू कहिंदे वी कोई झटका नहीं, कोई वखरा बाटा नहीं, बाटा एको ही होएगा सारे वास्ते, कोई वखरे मन नहीं होएगा, हाँ जी, पर तेनू वेख रखना नाल। वाहिगुरु, मैं बथेरा कहा महंत जी पर नहीं मने, कहिंदे ना मैं महंत जी मैं पंजे पैर सेवा कभी नहीं की, मैं हम दाल गली मैं इन्हें भज जाना, मैं कह देना जन ठीक है, पर जलो ये भजे ना मैं हाथ दूगी, मैं बाबा जी मैं कभी सेवा नहीं पंजे पैर की थी। मैं तो पंजे पैर की सेवा वाले के चरण धूल बन जाए तो वड्डी प्राप्ति है। मैंने कहते भी नहीं तेन रखना, तू चाह नहीं पीता, तू टकसाल च रहा वा, नहीं तेन ना रखना वा, तो मर्यादा टकसाल वाली होएगी, ये महंत जी ने कहा जी, टकसाल जी मर्यादा वाली, मर्यादा जी टकसाल वाली होएगी, तो रह मर्यादा तू दसनी है। मैं कहता महंत जी मैं कभी संगत में फतेह नहीं बुलाई, मैं मर्यादा कितना दस दूंगा, थे सही गल सी, मैं कोई झूठ नहीं बोलिया, बाकी मेरे को कुछ नहीं है जी, इन्ना को महापुरखों की संगत की है कि जो कुछ है ना तू जिस तरह का तू उस तो झूठ ना बोली, हाँ जी झूठ तो महाराज ने बचाया जी, बाकी तो चलो मेरे को अपना कुछ नहीं है ना सेवा ने सिमर ना कमाई है। तो मैं फिर महंत को कहा, तो महंत कहते भी मैं जी मैं तो कभी फतेह मिला संगत में, तो मैं मर्यादा कितना दसूँगा, मैंने कहते कोई गल नहीं आपे महाराज ने करवा लेनी है, तो अं मतलब तेरे को नहीं करवानी सेवा न अमृतसर शुरू कराता जी, वो निहंग सिंह बाणी वाले मतलब पांच ग्रंथी पा के है जी, तो मैं दूजा, तो वह सेवावान शुरू हो गया जी, अमृतसर हो गया हम उस बाद फिर एक सवाल हो गया जी, एक हो गया दो अमृतसर हो गया हर महीने बश होंगे है, एक सवाल होर पाता जी उन्होंने जब शुरू हो गया ना काम, फिर मैंने सवाल पाता हौली जी, मैंने कहते भी हाँ तुम्हें गुस्सा ना करे पा, मेरे मत ने नहीं गुस्सा किया, सारे तुम कर लो, मैं तइ कहना वो तो ब्रह्म ज्ञानी ही ना, मैंने कहते भी एक सलाह करनी है रवेल सिंह तेरे ना, मैं दसो रह मेरा मैं दसना शुरू कराती जी, सिखाती मैं आप ही मैं रह मजा दसन डे भाई संगत में उ सेवा ने मैनू कालद साहब के पंज प्यारे भर्ती किया जी, मैं भर्ती पंज प्यारे कालद साहब से होया जी,
1999 ਚ ਫਿਰ ਉੱਥੇ ਛੇਵੇਂ ਪਾਤਸ਼ਾਹ ਨੇ ਰੱਖਿਆ ਜੀ ਉੱਥੇ ਸਾਰਾ ਕੁਝ ਨਹੀਂ ਸੇਵਾ ਮਾਰੂ ਛੇਵੇਂ ਪਾਤਸ਼ਾਹ ਦਿੱਤੀ ਮੈਨੂੰ ਅੱਛਾ ਮੈਨੂੰ ਕਹਿੰਦੇ ਵੀ ਇੱਕ ਸਲਾਹ ਕਰਨੀ ਤੇਰੇ ਨਾਲ ਮੈਂ ਕਿਹਾ ਦੱਸੋ ਮਹੰਤ ਜੀ ਮੈਨੂੰ ਕਹਿੰਦੇ ਵੀ ਆਪਾਂ ਨਾ ਜਿੰਨੇ ਆਪਣੇ ਸਿੰਘ ਪੰਜੇ ਪਿਆਰਾਂ 'ਚ ਲੱਗਦੇ ਹਾਂ ਆਪਾਂ ਵਿਵੇਕ ਦਾ ਪਹਿਰਾ ਰੱਖਣਾ ਹਾਂਜੀ ਹੁਣ ਮੇਰਾ ਸੁਭਾਅ ਥੋੜ੍ਹਾ ਜਿਹਾ ਮੂਰਖਾਂ ਵਾਲਾ ਵੀ ਆ ਮੈਨੂੰ ਕਹਿੰਦੇ ਵਿਵੇਕ ਦਾ ਪਹਿਰਾ ਰੱਖਣਾ ਮੈਂ ਮਹੰਤ ਜੀ ਵਿਵੇਕ ਦਾ ਪਹਿਰਾ ਉਹ ਕੀ ਹੁੰਦਾ ਪਤਾ ਤਾਂ ਹੈਗਾ ਮੈਨੂੰ ਸਾਰਾ ਵੀ ਸੋਚਣ ਦਾ ਰੱਖਣਾ ਵੀ ਆਪਣੇ ਹੱਥੀਂ ਤਿਆਰ ਕਰਨਾ ਹੱਥੀਂ ਛਕਣਾ ਮੈਨੂੰ ਪਤਾ ਸਾਰਾ ਮੈਂ ਹਮੰਤ ਜੀ ਉਹ ਕੀ ਹੁੰਦਾ ਕਹਿੰਦਾ ਵਿਵੇਕ ਦਾ ਪਹਿਰਾ ਭਾਵ ਕੇ ਮੈਂ ਕੀ ਹੁੰਦਾ ਵਿਵੇਕ ਮੈਨੂੰ ਕਹਿੰਦੇ ਜੀ ਵਿਵੇਕ ਦਾ ਪਹਿਰਾ ਭਾਵ ਕੇ ਆਪਾਂ ਆਪਣੇ ਹੱਥੀਂ ਲੰਗਰ ਤਿਆਰ ਕਰਨਾ ਆਹ ਵੀ ਸਾਨੂੰ ਕਿਸੇ ਦੇ ਹੱਥ ਦਾ ਨਹੀਂ ਛਕਣਾ ਆਪਾਂ ਜਿਹਨੇ ਆਪਾਂ ਪੰਜ ਪਿਆਰੇ 'ਚ ਲੱਗਦੇ ਹਾਂ ਅਤੇ ਮੈਂ ਬਾਬਾ ਜੀ ਮੈਂ ਤਾਂ ਆਪਣਾ ਪਰਿਵਾਰ ਲੈ ਕੇ ਆਇਆ ਇੱਥੇ ਤੁਸੀਂ ਤੁਹਾਡੇ ਤਾਂ ਪਰਿਵਾਰ ਪਿੰਡ ਆ ਨਾ ਅਤੇ ਤੁਸੀਂ ਤਾਂ ਚਲੋ ਪਕਾਓ ਅਤੇ ਖਾਓ ਅਤੇ ਮੈਂ ਪਰਿਵਾਰ ਲੈ ਕੇ ਆਇਆ ਮੈਂ ਆਪਣੇ ਹੱਥ ਕੋਲ ਲੂਹਾਂ ਮੈਂ ਮੈਨੂੰ ਪੱਕੀ ਪਕਾਈ ਮਿਲਦੀ ਹਾਂ ਅਤੇ ਮੈਂ ਕਿਉਂ ਪਕਾਵਾਂ ਮੈਨੂੰ ਕਹਿੰਦੇ ਕੋਈ ਗੱਲ ਨਹੀਂ ਤੂੰ ਨਹੀਂ ਪਕਾਉਣੀ ਆ ਪਕਾਵਾਂਗੇ ਅਸੀਂ ਤਿਆਰ ਹੀ ਕਰਾਂਗੇ ਲੰਗਰ ਤੂੰ ਛਕਣਾ ਹੀ ਇਕੱਲਾ ਚਲੋ ਇੱਕ ਗੱਲ ਤਾਂ ਬੁਝਾ ਲਿਆ ਨਾ ਅਤੇ ਮੈਂ ਹਾਂ ਬਾਬਾ ਜੀ ਬੇਨਤੀ ਹੈ ਜਿਹੜਾ ਤੁਸੀਂ ਵਿਵੇਕ ਕਰਦੇ ਹੋ ਨਾ ਮੈਨੂੰ ਨਹੀਂ ਚੰਗਾ ਲੱਗਾ ਕਹਿੰਦੇ ਕਿਉਂ ਮੈਂ ਹੋਰ ਤੁਹਾਡਾ ਵਿਵੇਕ ਕੱਚਾ ਏਡਾ ਵਧੀਆ ਨਹੀਂ ਹੈਗਾ ਏਡਾ ਪੱਕਾ ਨਹੀਂ ਹੈਗਾ ਕਹਿੰਦੇ ਕਿਉਂ ਮੈਂ ਦੱਸਦਾ ਤੁਹਾਨੂੰ ਮੈਂ ਇਵੇਂ ਤੁਹਾਨੂੰ ਸਵਾਲ ਕਰਾਂਗਾ ਤੁਸੀਂ ਤੁਹਾਡੇ ਮੇਰੇ ਚਰਨਾਂ 'ਚ ਧੂੜ ਨਹੀਂ ਹੈਗਾ ਲੇਕਿਨ ਤੁਹਾਡਾ ਵਿਵੇਕ ਜਿਹੜਾ ਕਹਿੰਦੀ ਇਹ ਕੱਚਾ ਵਾ ਪੱਕਾ ਨਹੀਂ ਹੈਗਾ ਕਹਿੰਦੇ ਉਹ ਕਿਤਨਾ ਮੈਂ ਵੀ ਤੁਸੀਂ ਜਿਹੜਾ ਵਿਵੇਕ ਕਰਦੇ ਸਿਰਫ ਲੰਗਰ ਤਿਆਰ ਆਪਣੇ ਹੱਥੀਂ ਕਰਦੇ ਹੋ ਨਾ ਕਹਿੰਦੇ ਹਾਂ ਅਤੇ ਮੈਂ ਹਾਂ ਜੋ ਆਪਾਂ ਤਿਆਰ ਕਰਦੇ ਹੋ ਆਉਂਦਾ ਕਿੱਥੋਂ ਆ ਕਿੱਥੇ ਬਣਦਾ ਮੈਂ ਇਹ ਕਾਹਦਾ ਵਿਵੇਕ ਮੈਂ ਕਿਸੇ ਦਾ ਤਿਆਰ ਕੀਤੇ ਮਾਲ ਨੂੰ ਆਪਣੇ ਹੱਥੀਂ ਪਕਾ ਲੈਣਾ ਮੈਂ ਹਾਂ ਹਾਂ ਮੈਂ ਤੁਹਾਡੇ ਨਾਲ ਸਹਿਮਤ ਹਾਂ ਹੈਗਾ ਅਤੇ ਉਹ ਵੀ ਮੇਰਾ ਕੱਚਾ ਹੀ ਹੈ ਜਿਹੜਾ ਮੈਂ ਦੱਸਣਾ ਤੁਹਾਨੂੰ ਇਹਨੂੰ ਆਪਾਂ ਸੁੱਚਮ ਦਾ ਪਹਿਰਾ ਕਹਿ ਸਕਦੇ ਵਿਵੇਕ ਤਾਂ ਗਿਆਨ ਆ ਨਾ ਹਾਂਜੀ ਮੈਂ ਤੁਸੀਂ ਤਾਂ ਕਥਾ ਬਾਜ ਕਹਿੰਦਾ ਹਾਂ ਵਿਵੇਕ ਗਿਆਨ ਅਤੇ ਮੈਂ ਫਿਰ ਇਹ ਇਹਨੂੰ ਵਿਵੇਕ ਤਰ੍ਹਾਂ ਕਹਿ ਤਾ ਤੁਸੀਂ ਸੁੱਚਮ ਦਾ ਪਹਿਰਾ ਆਹ ਚਲੋ ਸੁੱਚਮ ਦਾ ਪਹਿਰਾ ਹੀ ਸਹੀ ਸੁੱਚਮ ਦਾ ਪਹਿਰਾ ਹੀ ਸਹੀ ਤੂੰ ਰੱਖ ਮੈਂ ਰੱਖਾਂਗਾ ਪਰ ਜੇ ਮੇਰੀ ਸ਼ਰਤ 'ਤੇ ਰੱਖੋਗੇ ਫਿਰ ਮੈਂ ਤਿਆਰ ਵੀ ਕਰਾਂਗਾ ਨਾਲ ਤੁਹਾਡੇ ਕਹਿੰਦੇ ਕਿਸ ਤਰ੍ਹਾਂ ਮੈਂ ਜਿਹੜਾ ਮੈਂ ਤੁਹਾਨੂੰ ਦੱਸਣਾ ਨਾ ਸੁੱਚਮ ਦਾ ਪਹਿਰਾ ਵਿਵੇਕ ਦਾ ਪਹਿਰਾ ਉਹਨੂੰ ਘੱਟ ਤੋਂ ਘੱਟ ਇੱਕ ਸਾਲ ਲੱਗਣਾ ਸ਼ੁਰੂ ਹੋਣ 'ਤੇ ਹੁਣੇ ਨਹੀਂ ਹੋ ਜਾਣਾ ਕਹਿੰਦੇ ਕਿਸ ਤਰ੍ਹਾਂ ਮੈਂ ਇੱਕ ਤਾਂ ਬਾਬਾ ਜੀ ਕੋਲੋਂ 2 ਕਿੱਲੇ ਭੈੜੀ ਲਵੋ ਇੱਥੇ ਹਾਂਜੀ ਉਹਦੇ ਵਿੱਚ ਮੈਂ ਕਮਾਦ ਲਾਓ ਇੱਕ ਮੈਂ ਹਾਂ ਹਲਦੀ ਬੀਜਣੀ ਪੈਣੀ ਉਹ ਸਾਲ ਪਿੱਛੋਂ ਫਸਲ ਹੁੰਦੀ ਹਲਦੀ ਦੀ ਅਤੇ ਕਮਾਦ ਵੀ ਸਾਲ ਪਿੱਛੋਂ ਹੁੰਦਾ ਅਤੇ ਮੈਂ ਹਾਂ ਕਮਾਦ ਲਾਓ ਹਲਦੀ ਬੀਜੋ ਇੱਕ ਖੂਹ ਲਵਾਇਓ ਮੈਂ ਹਾਂ ਪਾਣੀ ਖੂਹ ਦਾ ਪੀਣਾ ਹਲਦੀ ਏ ਟੂ ਜੈਟ ਹਰ ਚੀਜ਼ ਮੈਂ ਧਰਤੀ 'ਚ ਪੈਦਾ ਹੁੰਦੀ ਆ ਆਪਾਂ ਹਰੇਕ ਚੀਜ਼ ਆਪਣੇ ਹੱਥੀਂ ਬੀਜਣੀ ਆ ਆਪਣੇ ਹੱਥੀਂ ਵਾਹੁਣੀ ਆ ਆਪਣੇ ਹੱਥੀਂ ਉਹਨੂੰ ਗਾਉਣਾ ਵਾ ਆਪਣੇ ਹੱਥੀਂ ਚੱਕੀ ਨਾਲ ਆਟਾ ਪੀਣਾ ਵਾ ਮੈਂ ਅਤੇ ਮੈਂ ਦਾਲਾਂ ਆਪ ਉਗਾਉਣੀਆਂ ਵਾ ਉਹ ਦਾਲਾਂ ਵਰਤਣੀਆਂ ਸਬਜ਼ੀਆਂ ਆਪ ਬੀਜਣੀਆਂ ਉਹੀ ਵਰਤਣੀਆਂ ਮੈਂ ਬਾਹਰੋਂ ਇੱਕ ਵੀ ਚੀਜ਼ ਨਹੀਂ ਲੈਣੀ ਖੰਡ ਬਿਲਕੁਲ ਨਹੀਂ ਵਰਤਣੀ ਉਹ ਗੁੜ ਤਿਆਰ ਕਰਨਾ ਆਪਾਂ ਕਮਾਦ ਤੋਂ ਗੁੜ ਹੀ ਵਰਤਣਾ ਮੈਂ ਖੰਡ ਦੀ ਜਗ੍ਹਾ 'ਤੇ ਅਤੇ ਮੈਂ ਇੱਕ ਚੀਜ਼ ਦਾ ਥੋੜ੍ਹਾ ਜਿਹਾ ਪ੍ਰੋਬਲਮ ਆ ਉਹਦਾ ਮਸਲਾ ਤਾਂ ਇਤਨਾ ਹੱਲ ਹੋ ਜਾਣਾ ਕੋਈ ਗੱਲ ਨਹੀਂ ਮੈਂ ਇੱਕ ਲੂਣ ਦਾ ਮਸਲਾ ਵਾ ਕਿ ਲੂਣ ਇੱਥੇ ਦਾ ਜਿਹੜਾ ਆਪਣਾ ਇੰਡੀਆ ਦਾ ਲੂਣ ਆਈ ਤਾਂ ਮੈਂ ਝੱਗ ਦਾ ਬਣਿਆ ਹੁੰਦਾ ਕੈਮੀਕਲ ਬਣਾ ਕੇ ਤਿਆਰ ਕਰਦੇ ਆ ਲੇਕਿਨ ਇੱਕ ਲੂਣ ਜਿਹਨੂੰ ਪਾਸਤਾ ਨਹੀਂ ਕਹਿੰਦੇ ਉਹ ਪਹਾੜੀ ਲੂਣ ਆ ਪਹਾੜੀ ਆ ਲੂਣ ਦਾ ਉਹ ਪਹਾੜੀ ਪੁੱਟ ਕੇ ਮੈਂ ਆਉਂਦਾ ਇੱਧਰ ਜਿੱਧਰ ਪੱਥਰ ਆਉਂਦਾ ਮੈਂ ਅਤੇ ਮੈਂ ਚਲੋ ਉਹ ਆਪਾਂ ਪਾਸਤਾ ਨਹੀਂ ਅਤੇ ਜਾ ਕੇ ਲਿਆ ਨਹੀਂ ਸਕਦੇ ਉਹ ਆਪਾਂ ਲੂਣ ਆਪਾਂ ਲੈ ਸਕਦੇ ਹਾਂ ਕਿਉਂਕਿ ਉਹ ਸਿੰਪਲ ਹੁੰਦਾ ਉਹ ਕੁਦਰਤੀ ਬਣਿਆ ਹੁੰਦਾ ਕਿਸੇ ਨੇ ਬਣਾਇਆ ਨਹੀਂ ਹੁੰਦਾ ਮੈਂ ਉਹ ਆਪਾਂ ਉਹ ਲੈ ਲਾਂਗੇ ਅਤੇ ਬਾਕੀ ਦਾ ਆਪਾਂ ਫਿਰ ਇੱਕ ਤਾਂ ਵਿਵੇਕ ਦਾ ਪਹਿਰਾ ਹਾਂਜੀ ਬੀਜ ਲਵਾਂਗੇ ਹਾਂ ਬੀਜ ਲਵਾਂਗੇ ਅਤੇ ਇੱਕ ਸਾਲ ਲੱਗੇਗਾ ਆਪਾਂ ਨੂੰ ਵਿਵੇਕ ਦਾ ਪਹਿਰਾ ਸ਼ੁਰੂ ਹੋਣ 'ਤੇ ਜਦੋਂ ਕਮਾਦ ਹੋਵੇਗਾ ਹਲਦੀ ਵੀ ਸਾਲ ਦੀ ਫਸਲ ਹਲਦੀ ਵੀ ਤਿਆਰ ਹੋ ਜਾਏਗੀ ਬਾਕੀ ਦੀ ਫਸਲਾਂ ਛੇਤੀ ਹੋ ਜਾਣੀਆਂ ਅਤੇ ਮੈਂ ਫਿਰ ਮੈਂ ਤੁਹਾਡੇ ਨਾਲ ਕਰਾਂਗਾ ਫਿਰ ਆਪਣਾ ਸੁੱਚਣ ਦਾ ਪਹਿਰਾ ਹੋਏਗਾ ਅਤੇ ਮੈਨੂੰ ਕਹਿੰਦਾ ਨਹੀਂ ਰਹਿਣ ਦਿੱਤੀ ਇਹ ਸੀ ਉਹਨਾਂ ਬ੍ਰਹਮ ਗਿਆਨੀਆਂ ਦੀ ਅਵਸਥਾ ਨਹੀਂ ਤਾਂ ਅੱਜ ਕੱਲ੍ਹ ਬਾਬਾ ਜੀ ਕੌਣ ਕਹਿੰਦਾ ਤੂੰ 3 ਚੋਂ 13 ਚੋਂ ਤੂੰ ਟਕਸਾਲ 'ਚ ਰਿਹਾ ਅਤੇ ਤੂੰ ਆਲੂ ਖਾਣ ਜਿੱਦਾਂ ਹੀ ਰੱਖੇ ਸਾਡੇ ਕੋਲ ਹੈ ਨਹੀਂ ਸਿੰਘ ਅਸੀਂ ਤਿਆਰ ਕਰ ਲਾਂਗੇ ਬਾਟਾ ਇਹ ਹੀ ਉਹਨਾਂ ਦੀ ਅਵਸਥਾ ਅਤੇ ਮੈਂ ਤਾਂ ਨਮਸਕਾਰ ਕਰਦਾ ਉਹਦਾ ਨਾਂ ਜਦੋਂ ਸੁਣਦਾ ਨਾ ਮੈਂ ਜਿੱਦਾਂ ਨਾਲ ਮੇਰੀ ਆਟੋਮੈਟਿਕ ਮੇਰਾ ਹਿਰਦਾ ਜਿਹੜਾ ਨਿਮ ਜਾਂਦਾ ਜੀ ਨਮਸਕਾਰ ਕਰ ਦਿੰਦਾ ਉਹਨਾਂ ਨੂੰ ਉਹ ਪੂਰਨ ਬ੍ਰਹਮ ਗਿਆਨੀ ਜੀ ਜਿਹੜੇ ਮਹਾਂਪੁਰਖਾਂ ਨੂੰ ਬਚਨ ਕੀਤਾ ਸੀ ਨਾ ਹੁਣ ਉਹਨਾਂ ਦੇ ਬੱਚੇ ਵੀ ਗਾੜੀ ਕਥਾ ਵਾਚਕ ਵੀ ਆ ਆਪਣੇ ਬੱਚੇ ਵਿਆਹੇ ਆ ਗਾੜੀ ਪੋਤਰਿਆਂ ਵਾਲੇ ਆ
ਹੁਣ ਉਹ ਆਪ ਪੱਕੇ ਤੌਰ ਤੇ ਖਡੂਰ ਨਹੀਂ ਦਲ ਦੀ ਕਥਾ ਵੀ ਕਰਦੇ ਬਾਬਾ ਜੀ ਦਲ ਵਿੱਚ ਵਿਚਰਦੇ ਹੁਣ ਬਾਬਾ ਗੱਜਣ ਸਿੰਘ ਦੇ ਨਾਲ ਔਰ ਮੇਨ ਕਥਾਵਾਚਕ ਮਹੰਤ ਜੀ ਆ ਉਸੇ ਦਲ ਦੇ ਜਿਹੜੇ ਨਿਹੰਗ ਸਿੰਘ ਕਹਿੰਦੇ ਸੀ ਬਾਬਾ ਜੀ ਤੇ ਅਰਦਾਸੀ ਆ ਤੁਸੀਂ ਪਿੰਡ ਲਿਆਉਣ ਲੱਗੇ ਹੋ ਤੇ ਮਹਾਂਪੁਰ ਕਿ ਨਹੀਂ ਇਹ ਦਲ ਚ ਹੀ ਆ ਸਾਡੇ ਕੋਲ ਇਸ ਗ੍ਰਿਸਤ ਚ ਰਹਿੰਦਾ ਹੋਇਆ ਸਾਡੇ ਨਾਲ ਆ ਇਹੀ ਬ੍ਰਹਮ ਗਿਆਨੀ ਮਹੰਤ ਜੀ ਦੀ ਅਵਸਥਾ ਤੇ ਮੈਂ ਤੇ ਉਹਨਾਂ ਨੂੰ ਨਮਸਕਾਰ ਕਰਦਾ ਜੀ ਨਮਸਕਾਰ ਕਰਦਾ ਇੰਨੀ ਅਵਸਥਾ ਹੈ ਉਹਨਾਂ ਦੀ ਇੱਕ ਤਾਂ ਮੇਰੇ ਕੋਲ ਆ ਗਏ ਉਦੋਂ ਮੈਂ ਅਕਾਲਤ ਸਾਹਿਬ ਤੇ ਗ੍ਰੰਥੀ ਸਾਂ ਪੰਜ ਪਿਆਰਾਂ ਦੇ ਗ੍ਰੰਥੀ ਬਣ ਗਿਆ ਛੇਤੀ ਅਤੇ ਇਹ ਆ ਗਏ ਅਤੇ ਮੈਨੂੰ ਆਣ ਕੇ ਕਹਿੰਦੇ ਵੀ ਰਵੇਲ ਸਿੰਘ ਇੱਕ ਨਾ ਮਤਲਬ ਬਚਨ ਆ ਮੈਂ ਦੱਸੋ ਮੈਨੂੰ ਕਹਿੰਦੇ ਵੀ ਸਿੰਘ ਸਾਹਿਬ ਨੂੰ ਮਿਲਣਾ ਆਪਾਂ ਮੈਂ ਵੀ ਕੀ ਕਹਿ ਕਿਸ ਵਾਸਤੇ ਮੈਨੂੰ ਕਹਿੰਦੇ ਜੀ ਮੈਂ ਨਾ ਇੱਕ ਅਰਥ ਪੁੱਛਣਾ ਮੈਨੂੰ ਅਰਥ ਦਾ ਨਹੀਂ ਪਤਾ ਲੱਗਦਾ ਉਹਦੇ ਬਾਰੇ ਪੁੱਛਣਾ ਸੀਗਾ ਅਤੇ ਗਿਆਨੀ ਪੂਰਨ ਸਿੰਘ ਅੰਦਰੋਂ ਆਉਂਦਾ ਸੀ ਡਿਊਟੀ 'ਤੇ ਉੱਠ ਕੇ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜਦੋਂ ਨਿਕਲੇ ਦਰਸ਼ਨ ਜਿਹੜੇ 'ਤੇ ਮੈਂ ਜਾ ਕੇ ਬੇਨਤੀ ਕਰ ਮੈਂ ਸਿੰਘ ਸਾਹਿਬ ਬੇਨਤੀ ਆ ਕਿ ਇਹ ਮਹੰਤ ਜੀ ਹੈ ਅਤੇ ਇਹ ਕਥਾ ਕਰਦੇ ਆ ਅਤੇ ਇਹਨਾਂ ਨੇ ਕੋਈ ਤੁਹਾਡੇ ਕੋਲ ਨਾ ਇੱਕ ਸਵਾਲ ਪੁੱਛਣਾ ਗੁਰਬਾਣੀ ਇਤਿਹਾਸ ਸੰਬੰਧੀ ਕੋਈ ਅਰਥ ਪੁੱਛਣਾ ਕਿਸੇ ਸ਼ਬਦ ਦਾ ਅਤੇ ਤੁਰੇ ਜਾਂਦੇ ਮੈਨੂੰ ਕਹਿੰਦੇ ਵੀ ਟਾਈਮ ਨਹੀਂ ਹੈਗਾ ਸਾਡੇ ਜਾਣਾ ਕਿਤੇ ਅਤੇ ਪੋਥੀ ਹੈਗੀ ਹੈ ਜੀ ਜਾਂਦੇ ਜਾਂਦੇ ਪੁੱਛ ਸਕਦੇ ਕਰਮਾਂ 'ਚ ਹੀ ਅਤੇ ਮਹੰਤ ਜੀ ਕਹਿੰਦੇ ਹੈਗੀ ਆ ਇਹਨਾਂ ਨੇ ਪੋਥੀ ਪ੍ਰਕਾਸ਼ ਕੀਤੀ ਤੁਰੇ ਤੁਰੇ ਜਾਂਦੇ ਇਤਿਹਾਸ ਦੀ ਪੋਥੀ ਸੀਗੀ ਅਤੇ ਮਹੰਤ ਜੀ ਕਹਿੰਦੇ ਵੀ ਇਹਦੇ ਵਿੱਚ ਲਫਜ਼ ਆਇਆ ਗੁੱਲਰ ਅਤੇ ਗੁੱਲਰ ਦਾ ਨਹੀਂ ਸਮਝ ਲੱਗੇ ਵੀ ਗੁੱਲਰ ਕੀ ਚੀਜ਼ ਆ ਅਤੇ ਉਹਨਾਂ ਨੇ ਆਪਣੇ ਮੁਤਾਬਕ ਦੱਸਤਾ ਪਤਾ ਉਹਨਾਂ ਨੂੰ ਨਹੀਂ ਵਿਚਾਰੇ ਨੂੰ ਮੇਰੇ ਵਰਗੇ ਨੂੰ ਉਹਨਾਂ ਦੱਸਿਆ ਅਤੇ ਉਹਨਾਂ ਕੋਈ ਗੱਲ ਬਣੀ ਨਾ ਅਤੇ ਚਲੋ ਮੈਨੂੰ ਮਹੰਤ ਜੀ ਕਹਿੰਦੇ ਵੀ ਨਹੀਂ ਗੱਲ ਬਣੀ ਨਹੀਂ ਤਸੱਲੀ ਨਹੀਂ ਹੋਈ ਕਹਿੰਦੇ ਹਨਾ ਜਿੰਨੀ ਗੱਲ ਦੱਸੀ ਇਹਨਾਂ ਤਾਂ ਮੈਨੂੰ ਵੀ ਪਤਾ ਗੁੱਲਰ ਦਾ ਨਹੀਂ ਪਤਾ ਗੁੱਲਰ ਕੀ ਆ ਫਿਰ ਮੈਂ ਚਲੋ ਆਪਾਂ ਵਦਾਂਤੀ ਕੋਲ ਚੱਲਦੇ ਹਾਂ ਵਦਾਂਤੀ ਕੋਲ ਚਲੇ ਗਏ ਉਹ ਤਾਂ ਘਰੇ ਅਤੇ ਮੈਂ ਜਾ ਕੇ ਉਹਨੂੰ ਬੇਨਤੀ ਕੀਤੀ ਮੈਂ ਇਹ ਮਹੰਤ ਜੀ ਆ ਅਤੇ ਕਥਾ ਕਰਦੇ ਆ ਇੱਕ ਤੁਹਾਡੇ ਕੋਲ ਸਵਾਲ ਪੁੱਛਣਾ ਵਾ ਇੱਕ ਅਰਥ ਪੁੱਛਣਾ ਮੈਂ ਇਤਿਹਾਸ ਵਿੱਚ ਮੈਨੂੰ ਕਹਿੰਦੇ ਵੀ ਵਦਾਂਤੀ ਦੇ ਗਾਡੂ ਬਚਨ ਸੀਗਾ ਕਹਿੰਦੇ ਵੀ ਵੇਖੋ ਜੀ ਮੈਂ ਕਹਿ ਨਹੀਂ ਸਕਦਾ ਕਿ ਮੇਰੇ ਕੋਲ ਉੱਤਰ ਹੋਵੇਗਾ ਚਲੋ ਆਪਾਂ ਕੋਸ਼ਿਸ਼ ਕਰਦੇ ਵੇਖ ਲੈਂਦੇ ਜੀ ਮੈਨੂੰ ਪਤਾ ਹੋਇਆ ਤਾਂ ਮੈਂ ਦੱਸ ਦਿਆਂਗਾ ਚਲੋ ਉਹਨੇ ਦੱਸਿਆ ਜੀ ਉਹ ਕਹਿੰਦੇ ਜੀ ਗੁੱਲਰ ਇੱਕ ਰੁੱਖ ਆ ਅਤੇ ਰੁੱਖ ਨੂੰ ਗੁੱਲ ਲੱਗਦੇ ਗੁੱਲ ਵਰਗੇ ਉਹਨੂੰ ਲੱਗਦਾ ਫਲ ਲੱਗਦਾ ਉਹਦੇ ਵਿੱਚ ਮਤਲਬ ਛੋਟੇ ਛੋਟੇ ਜੀਵ ਪੈਦਾ ਹੋ ਜਾਂਦੇ ਆ ਭਰਿਆ ਹੁੰਦਾ ਗੁੱਲ ਜਿਹੜਾ ਭਰਿਆ ਹੁੰਦਾ ਅਤੇ ਇਹਦੇ ਇਹ 'ਚ ਉਦਾਹਰਨ ਦਿੱਤੀ ਹੈ ਇਤਿਹਾਸ ਵਿੱਚ ਕਿ ਪਰਮਾਤਮਾ ਇੱਕ ਗੁੱਲਰ ਦੀ ਗੁੱਲਰ ਬ੍ਰਿਸ਼ ਵਰਗੂ ਆ ਜਿਤਨਾ ਗੁੱਲਰ ਬ੍ਰਿਸ਼ ਬਹੁਤ ਵੱਡਾ ਵਾ ਅਤੇ ਉਹਨੂੰ ਬਹੁਤ ਸਾਰੇ ਗੁਰੂ ਲੱਗੇ ਹੋਏ ਆ ਅਤੇ ਉਹ ਇੱਕ ਗੁੱਲ ਦੇ ਵਿੱਚ ਕਿੰਨੇ ਕਿੰਨੇ ਜੀਵ ਆ ਇਸੇ ਤਰ੍ਹਾਂ ਪਰਮਾਤਮਾ ਇੱਕ ਗੁੱਲਰ ਦੀ ਰੁੱਖ ਦੀ ਨਿਆਈ ਆ ਅਤੇ ਜਿੰਨੇ ਗੁੱਲ ਲੱਗੇ ਹੋਏ ਆ ਇਹ ਸਮਝ ਜਿੰਨੇ ਬ੍ਰਹਿਮੰਡ ਆ ਜਿੰਨੀਆਂ ਧਰਤੀਆਂ ਇਹ ਉਹ ਫਲ ਵਾ ਗੁੱਲਰ ਫਲ ਵਾ ਗੁੱਲ ਲੱਗੇ ਉਹਨੂੰ ਅਤੇ ਜਿੰਨੇ ਆਪਾਂ ਜੀਵ ਆ ਨਾ 84 ਲੱਖ ਉਹਦੇ ਵਿੱਚ ਜਿਹੜੇ ਰਹਿਣ ਵਾਲੇ ਇੱਕ ਗੁੱਲ ਦੇ ਵਿੱਚ ਰਹਿਣ ਵਾਲੇ ਆ ਇਹ ਬਸ ਇਹ ਇੱਕ ਗੁੱਲ ਨੂੰ ਉਹ ਵੱਡੇ ਬੂਟੇ ਨੂੰ ਇੱਕ ਗੁੱਲ ਲੱਗਾ ਕਿ ਇੰਨੇ ਕੀ ਹਾਂ ਆਪਾਂ ਪਰਮਾਤਮਾ ਕਿੱਡਾ ਵੱਡਾ ਹੋਏਗਾ ਅਤੇ ਫਿਰ ਇਹ ਜਦੋਂ ਅਰਥ ਸੁਣੇ ਤਾਂ ਮੈਨੂੰ ਕਹਿੰਦੇ ਵੀ ਠੀਕ ਤਸੱਲੀ ਹੋ ਗਈ ਵਾਹਿਗੁਰੂ ਜੀ ਕਾ ਖਾਲਸਾ ਹੋ ਸਕਦਾ ਤੁਹਾਡੇ ਕਿਸੇ ਦੇ ਮਨ 'ਚ ਠੇਸ ਵੀ ਨਹੀਂ ਬਾਬਾ ਜੀ ਨਾ ਗੱਲਾਂ ਬੜੀਆਂ ਹੋਰ ਤਰੀਕੀਆਂ ਜੋ ਮੈਂ ਕਹੀਆਂ ਉਹ ਦੱਸੀਆਂ ਤੁਹਾਨੂੰ ਤੁਸੀਂ ਮਹੰਤ ਜੀ ਨੂੰ ਪੁੱਛ ਸਕਦੇ ਹੋ ਨਹੀਂ ਬਾਬਾ ਜੀ ਇੱਕ ਵਾਰੀ ਦਾਸ ਯਾਤਰਾ ਤੇ ਗਿਆ ਮਹੰਤ ਜੀ ਨਾਲ ਦਿੱਲੀ ਹਾਂਜੀ ਹਾਂਜੀ ਤੇ ਅਸੀਂ ਰਸਤੇ 'ਚ ਰੁਕਦੇ ਗਏ ਪੜਾਅ ਕਰਦੇ ਹਾਂਜੀ ਹਾਂਜੀ ਤੇ ਮੇਰੇ ਖਿਆਲ ਅਸੀਂ ਮਤਲਬ 12-13 ਘੰਟੇ ਜਰਨੀ 'ਚ ਸੀਗੇ ਅਤੇ ਉਹਦੇ ਅੰਦਰ ਮਹੰਤ ਜੀ ਨੇ ਉਸ ਪੂਰੇ 12 ਘੰਟੇ ਦੇ ਅੰਦਰ ਅਤੇ ਗਿਆਨੀ ਸ਼ੇਰ ਸਿੰਘ ਜੀ ਕਥਾ ਕਰਦੇ ਅਤੇ ਉਹ ਜਦੋਂ ਥੱਕ ਜਿਵੇਂ ਘੰਟਾ ਹੋ ਗਿਆ ਵਿਸ਼ਰਾਮ ਜੀ ਦਾ ਗਲਾ ਥੱਕ ਗਿਆ ਅਤੇ ਮਹੰਤ ਜੀ ਨੇ ਕਥਾ ਕਰਨ ਲੱਗ ਜਾਣੀ ਅਤੇ ਕਈ ਵਾਰੀ ਜਿਵੇਂ ਸਾਨੂੰ ਊਂਘ ਜੀ ਆ ਜਾਣੀ ਅਤੇ ਉਹਨਾਂ ਨੇ ਕਥਾ ਕਰੀ ਜਾਣੀ ਅਤੇ ਇੱਕ ਵਾਰੀ ਦਾਸ ਉਹਨਾਂ ਨੇ ਮੰਜੀ ਸਾਹਿਬ ਅੰਬਾਲੇ ਨਾ ਪੋਥੀ 'ਤੇ ਬੈਠਾ ਸੀਗਾ ਅਤੇ ਕਥਾ ਸੰਪੂਰਨ ਮਤਲਬ ਸਮਾਂ ਹੋ ਗਿਆ ਜਿਵੇਂ 7:45 ਹੋ ਗਏ ਅਤੇ 7:45 ਆਪਾਂ ਭੋਗ ਪਾਉਂਦੇ ਸੀ ਅਤੇ ਕਮੇਟੀ ਦੇ ਥੋੜ੍ਹੇ ਮੈਨੇਜਰ ਜਿਵੇਂ ਥੋੜ੍ਹੇ ਟਾਈਮ ਬੌਂਡ ਹੁੰਦੇ ਆ ਜੀ ਅਤੇ ਉਹਨਾਂ ਨੇ ਮਤਲਬ ਮੈਂ ਨਾ ਉਹਨਾਂ ਨੂੰ ਐਵੇਂ ਗੋਡੇ 'ਤੇ ਹੱਥ ਲਾ ਕੇ ਪਿਆਰ ਨਾਲ ਕਿਹਾ ਮੈਂ ਕਿਹਾ ਮਹੰਤ ਜੀ ਵੀ ਉਹ ਸਮਾਂ ਹੋ ਗਿਆ ਅਤੇ ਉਹਨਾਂ ਨੇ ਐਵੇਂ ਫਰਲਾ ਥੱਲੇ ਛੱਡਿਆ ਸੀ ਭਾਈ ਸਮਾਂ ਹੋ ਗਿਆ ਭੋਗ ਪਾ ਦਈਏ ਸੰਗਤ ਜੀ ਉਹ ਬਹੁਤਾ ਨਿਵੇਂ ਕੇ ਰਹਿੰਦੇ ਜਿਹੜਾ ਬਹੁਤਾ ਐਂ ਨਹੀਂ ਚੱਲਦੇ ਸਾਡੇ ਵੱਲੋਂ ਬਹੁਤ ਅਤੇ ਉਹ ਪੂਰੀ ਕਥਾ ਮਤਲਬ ਉਹਨਾਂ ਨੇ ਸੰਪੂਰਨ ਕਥਾ ਇੱਦਾਂ ਪ੍ਰਸੰਗ ਦਾ ਕਥਾ ਕੀਤੀ ਵੀ ਜਿਵੇਂ ਉਹ ਦ੍ਰਿਸ਼ਟਾ ਨੇ ਅਤੇ ਉਹ ਗੁਰੂ ਸਾਹਿਬ ਪ੍ਰਸੰਗ ਕਰ ਰਹੇ ਨੇ ਉਹਨਾਂ ਨੇ ਇੱਕ ਵਾਰੀ ਵੀ ਮਤਲਬ ਨਾ ਸੰਗਤ 'ਚ ਕੋਈ ਦੇਖਿਆ
ਉਹ ਆਪਣੇ ਵਿੱਚ ਹੀ ਤੇ ਗੁਰੂ ਸਾਹਿਬ ਮਹਾਰਾਜ ਦੇ ਵਿੱਚ ਹੀ ਕਥਾ ਕਰਦੇ ਰਹੇ। ਮੈਨੂੰ ਉਹਨਾਂ ਨੂੰ ਦੱਸਣਾ ਪਿਆ ਵੀ ਮਹਾਰਾਜ ਜੀ ਵੀ ਸਮਾਪਤ ਹੋ ਗਈ, ਭੋਗ ਪਾਓ। ਤੇ ਉਹਨਾਂ ਨੇ ਕਿਹਾ ਭਾਈ ਹੋ ਗਿਆ ਸਮਾਂ, ਸੰਗਤ ਜੀ ਭੋਗ ਪਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਹੁਣ ਫਤਿਹ ਬੁਲਾਈਏ ਬਾਬਾ ਜੀ।